अस्सलाम वालेकुम गाइस, आई होप यू ऑल डूइंग वेल। ਅੱਜ ਮੈਂ ਤੁਹਾਨੂੰ ਵਾਈਫਾਈ ਦਾ ਪਾਸਵਰਡ ਚੇਂਜ ਕਰਨ ਦਾ ਤਰੀਕਾ ਦੱਸਣ ਲੱਗਾ। ਅੱਜ ਕੱਲ੍ਹ ਜਿਹੜੇ PTCL ਦੇ ਨਵੇਂ ਮੋਡਮ ਆਉਣ ਲੱਗੇ ਨੇ ਉਹਨਾਂ ਦਾ। ਸੋ ਗਾਇਸ, ਆਪਣੇ ਮੋਬਾਈਲ ਦੇ ਵੈਬ ਬਰਾਊਜ਼ਰ ਨੂੰ ਓਪਨ ਕਰ ਲਓ। ਵੈਬ ਬਰਾਊਜ਼ਰ ਨੂੰ ਖੋਲ੍ਹਣ ਤੋਂ ਬਾਅਦ ਉਸੇ 'ਤੇ ਲਿਖਣਾ 192.168.10.1। ਲਿਖਣ ਤੋਂ ਬਾਅਦ ਤੁਸੀਂ ਗੋ ਦਾ ਬਟਨ ਦਬਾਉਣਾ ਹੈ ਅਤੇ ਤੁਹਾਡੇ ਸਾਹਮਣੇ ਇਸ ਤਰ੍ਹਾਂ ਦੀ ਵਿੰਡੋ ਆਏਗੀ। ਯੂਜ਼ਰ ਨੇਮ ਤੁਸੀਂ ਦੇਣਾ ਐਡਮਿਨ। ਪਾਸਵਰਡ ਤੁਹਾਡੇ ਮੋਡਮ ਦੇ ਬੈਕ ਸਾਈਡ 'ਤੇ ਲਿਖਿਆ, ਤੁਸੀਂ ਮੋਡਮ ਦਾ ਪਾਸਵਰਡ ਦੇਖ ਕੇ ਇੱਥੇ ਲਿਖਿਆ ਹੋਏਗਾ ਐਡਮਿਨ ਪਾਸਵਰਡ। 5 ਲਫ਼ਜ਼ ਹੋਣਗੇ ਉਹਦੇ ਅੱਗੇ, ਅਤੇ ਤੁਸੀਂ ਮੋਡਮ ਦੀ ਬੈਕ ਸਾਈਡ ਦੀ ਪਾਸਵਰਡ ਦੇਖ ਕੇ ਇੱਥੇ ਲਿਖ ਦੇਣਾ। ਲਿਖਣ ਤੋਂ ਬਾਅਦ ਲੌਗਇਨ ਕਰ ਦੇਣਾ। ਲੌਗਇਨ ਕਰੋਗੇ ਤਾਂ ਇਸ ਤਰ੍ਹਾਂ ਦਾ ਪੇਜ ਤੁਹਾਡੇ ਸਾਹਮਣੇ ਆਏਗਾ। ਇਹਦੇ ਵਿੱਚ ਵਾਇਰਲੈਸ ਕੀ ਲਿਖਿਆ, ਵਾਇਰਲੈਸ ਕੀ ਇਹ ਤੁਹਾਡਾ ਪਾਸਵਰਡ ਹੈ। ਡੋਟ ਪੇਨ ਜਿਹੜੇ ਇਹਨਾਂ ਨੂੰ ਰਿਮੂਵ ਕਰਕੇ ਤੁਸੀਂ ਕੋਈ ਵੀ ਪਾਸਵਰਡ ਲਿਖ ਕੇ ਘੱਟੋ ਘੱਟ 8 ਲਫ਼ਜ਼ ਹੋਣੇ ਚਾਹੀਦੇ ਨੇ। 8 ਤੋਂ ਘੱਟ ਲਫ਼ਜ਼ ਐਕਸੈਪਟ ਨਹੀਂ ਹੋਣਗੇ, ਜ਼ਿਆਦਾ ਜਿੰਨੇ ਮਰਜ਼ੀ ਹੋ ਜਾਣ। ਪਾਸਵਰਡ ਲਿਖ ਕੇ ਆਪਣਾ ਜਿਹੜਾ ਰੱਖਣਾ ਚਾਹੁੰਦੇ ਹੋ ਸੇਵ ਔਰ ਰੀਬੂਟ। ਤੁਹਾਡਾ ਮੋਡਮ ਇੱਕ ਵਾਰ ਬੰਦ ਹੋ ਕੇ ਆਨ ਹੋਏਗਾ ਅਤੇ ਤੁਹਾਡਾ ਪਾਸਵਰਡ ਚੇਂਜ ਹੋ ਜਾਏਗਾ। ਅਤੇ ਦੂਸਰਾ ਮੈਥਡ ਇਹਦਾ ਚੇਂਜ ਕਰਨ ਦਾ, ਐਡਵਾਂਸ ਵਿੱਚ ਜਾਣਾ। ਬਸ ਮੋਡਮ ਦਾ ਉਸ ਤਰ੍ਹਾਂ ਦਾ ਫਾਰਮ ਸਾਹਮਣੇ ਆਏਗਾ, ਕੁਝ ਮੋਡਮਾਂ ਦਾ ਇਸ ਤਰ੍ਹਾਂ ਦਾ ਪੇਜ ਸਾਹਮਣੇ ਆਏਗਾ। ਤੁਸੀਂ ਵਾਇਰਲੈਸ 'ਚ ਜਾਣਾ। ਵਾਇਰਲੈਸ 'ਤੇ ਜਾਣ ਤੋਂ ਬਾਅਦ ਸਿਕਿਉਰਿਟੀ 'ਚ ਸਿਕਿਉਰਿਟੀ ਖੋਲੋਗੇ ਤਾਂ ਇਸ ਤਰ੍ਹਾਂ ਦਾ ਫਾਰਮ ਤੁਹਾਡੇ ਸਾਹਮਣੇ ਆਏਗਾ। ਇਹਨੂੰ ਥੱਲੇ ਤੁਸੀਂ ਕਰੋਗੇ ਤਾਂ ਇਹਦੇ ਡਾਟ ਪਿਨ ਇਹ ਤੁਹਾਡਾ ਪਾਸਵਰਡ ਹੈ। ਇਹਨਾਂ ਡਾਟ ਨੂੰ ਰਿਮੂਵ ਕਰਕੇ ਕੋਈ ਵੀ ਤੁਸੀਂ ਨਵਾਂ ਪਾਸਵਰਡ ਰੱਖ ਸਕਦੇ ਹੋ। 8 ਤੋਂ ਜ਼ਿਆਦਾ ਲਫ਼ਜ਼ ਹੋ ਜਾਣ ਜਾਂ 8 ਲਫ਼ਜ਼ ਹੋ ਜਾਣ। ਪਾਸਵਰਡ ਆਪਣਾ ਰੱਖ ਕੇ ਇਹਨੂੰ ਸੇਵ ਅਪਲਾਈ ਕਰ ਦਿਓ। ਸੇਵ ਅਪਲਾਈ ਕਰੋਗੇ ਤਾਂ ਤੁਹਾਡੇ ਪਾਸਵਰਡ ਚੇਂਜ ਹੋ ਜਾਏਗਾ।